ਾਰੇ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੁਸਲਮਾਨ ਵੀਰਾਂ ਕੋ ਸਲਾਮ ਅਲੈਕਮ ਹਿੰਦੂ ਵੀਰਾਂ ਕੋ ਨਮਸਕਾਰ ਤੇ ਆਮ ਵੀਰਾਂ ਨੂੰ ਸਤਿ ਸ੍ਰੀ ਅਕਾਲ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਨੰਦ ਜੀ ਜੋ ਕਿ ਇੱਕ ਰੇਡੀਓ ਪ੍ਰੇਜ਼ੈਂਟਰ ਹਨ ਔਰ ਡਾਕਟਰ ਦੇ ਵਿੱਚੋਂ ਰਿਟਾਇਰ ਹੋਏ ਹਨ ਔਰ ਉਹਨਾਂ ਨੇ ਦਾਸ ਨੂੰ ਹੁਕਮ ਕੀਤਾ ਕਿ ਇੱਕ ਆਪਾਂ ਚੀਜ਼ ਰਿਕਾਰਡ ਕਰਨੀ ਹੈ 1947 ਵੇਲੇ ਦਾਸ ਦਾ ਜਨਮ 1947 ਤੋਂ ਬਾਅਦ ਦਾ ਹੈ ਪਰ ਮੇਰੇ ਵੱਲਦ ਸਾਹਿਬ ਨੇ ਦਾਸ ਨੂੰ ਜੋ ਗੱਲਾਂ ਦਸੀਆਂ ਉਹਨਾਂ ਨੂੰ ਇੱਕ ਕਲਮਬੰਦ ਕੀਤਾ ਹੈ ਗੋ ਗੋਲੀ ਜਿੱਧਰੋਂ ਵੀ ਮਰਜ਼ੀ ਚੱਲੀ ਗੋਲੀ ਜਿੱਧਰੋਂ ਵੀ ਮਰਜ਼ੀ ਚੱਲੀ ਵੱਜੀ ਆਣ ਪੰਜਾਬ ਦੇ ਗੋਲੀ ਜਿੱਧਰੋਂ ਵੀ ਮਰਜ਼ੀ ਚੱਲੀ ਵੱਜੀ ਆਣ ਪੰਜਾਬ ਦੇ ਪੰਜਾਬੀ ਫਾਂਸੀ ਤੇ ਚੜਦੇ ਵੀ ਗੋਂਦੇ ਰਹੇ ਰਾਗ ਇਨਕਲਾਬ ਦੇ ਪੰਜਾਬੀ ਫਾਂਸੀ ਤੇ ਚੜਦੇ ਵੀ ਗੋਂਦੇ ਰਹੇ ਰਾਗ ਇਨਕਲਾਬ ਦੇ ਸ਼ਹੀਦਾਂ ਦੇ ਮਹੰਗੇ ਲਹੂ ਨਾਲ ਰੰਗੇ ਸ਼ਹੀਦਾਂ ਦੇ ਮਹੰਗੇ ਲਹੂ ਨਾਲ ਰੰਗੇ ਪਾਣੀ ਨੇ ਪੰਜ ਆਪ ਦੇ ਤਾਰਿਆ ਆਧੀ ਵਾਲਿਆ ਰੰਗ ਨਿਆਰੇ ਵੇਖੇ ਮੈਂ ਸੋਹਣੇ ਦੇਸ਼ ਪੰਜਾਬ ਦੇ ਰੰਗ ਨਿਆਰੇ ਵੇਖੇ ਮੈਂ ਸੋਹਣੇ ਦੇਸ਼ ਪੰਜਾਬ ਦੇ ਤੇ ਕਵਤਾ ਹੈ ਉਨਿਸੋ 47 ਵਿਲੇ ਦੀ ਕਿ ਉਹ ਸਮੇ ਬੜੇ ਸਹਾਵਣੇ ਸੀ ਲੋਕੋ ਉਹ ਸਮੇ ਬੜੇ ਸਹਾਵਣੇ ਸੀ ਲੋਕੋ ਜਦੋਂ ਸਿੱਖ Hindu Muslim ਇਕੱਠੇ ਰਹਿੰਦੇ ਸੀ ਉਹ ਸਮੇ ਬੜੇ ਸਹਾਵਣੇ ਸੀ ਲੋਕੋ ਜਦੋਂ ਸਿੱਖ Hindu Muslim ਇਕੱਠੇ ਰਹਿੰਦੇ ਸੀ ਕੰਮਕਾਰ ਦੀ ਲਾਹ ਦਿਹਾੜੀ ਰਾਤੀ ਰਾਹਾਂ ਥੜਿਆਂ ਤੇ ਬੰਦੇ ਸੀ ਕੰਮਕਾਰ ਦੀ ਲਾਹ ਦਿਹਾੜੀ ਰਾਤੀ ਰਾਹਾਂ ਥੜਿਆਂ ਤੇ ਬੰਦੇ ਸੀ ਵੇਖ ਪਿਆਰ ਪੰਜਾਬੀਆਂ ਵਾਲਾ ਵੇਖ ਪਿਆਰ ਪੰਜਾਬੀਆਂ ਵਾਲਾ ਗਿਆ ਨਾ ਕਿਸ ਤੋਂ ਜਰਿਆ ਐਸੀ ਕਾਲੀ ਬੋਲੀ ਨੇਰੀ ਚੁੱਲੀ ਐਸੀ ਕਾਲੀ ਬੋਲੀ ਨੇਰੀ ਚੁੱਲੀ ਕਿੰਨੇ 10 ਲੱਖ ਪੰਜਾਬੀ ਮਰਿਆ 10 ਲੱਖ ਪੰਜਾਬੀ ਮਰਿਆ 10 ਲੱਖ ਪੰਜਾਬੀ ਮਰਿਆ ਇਧਰੋਂ ਉਧਰੋਂ ਸ਼ਵੀਆਂ ਵਰਸ਼ੇ ਚੱਲੇ ਇਧਰੋਂ ਉਧਰੋਂ ਸ਼ਵੀਆਂ ਵਰਸ਼ੇ ਚੱਲੇ ਪੰਜਾਬ ਫਸ ਗਿਆ ਗੱਬੇ ਇਧਰੋਂ ਉਧਰੋਂ ਸ਼ਵੀਆਂ ਵਰਸ਼ੇ ਚੱਲੇ ਪੰਜਾਬ ਫਸ ਗਿਆ ਗੱਬੇ ਵੇਖ ਕੇ ਰੱਬ ਵੀ ਰੋਇਆ ਉਦੋਂ ਜਦੋਂ ਭਾਈ ਭਾਈਆਂ ਨੇ ਵੱਡੇ ਵੇਖ ਕੇ ਰੱਬ ਵੀ ਰੋਇਆ ਉਦੋਂ ਜਦੋਂ ਭਾਈ ਭਾਈਆਂ ਨੇ ਵੱਡੇ ਕਿਸ ਦੀ ਅਕਲ ਤੇ ਪੈ ਗਿਆ ਪੜਦਾ ਕਿਸ ਦੀ ਅਕਲ ਤੇ ਪੈ ਗਿਆ ਪੜਦਾ ਕਿਸ ਨੇ ਕਹਿਰ ਇਹ ਕਰਿਆ ਸਨ 47 ਵਿਲੇ ਕਹਿੰਦੇ 10 ਲੱਖ ਪੰਜਾਬੀ ਮਰਿਆ ਸਨ 47 ਵਿਲੇ ਕਹਿੰਦੇ 10 ਲੱਖ ਪੰਜਾਬੀ ਮਰਿਆ ਨਹਿਰਾ ਵਈਆਂ ਵਿੱਚ ਲਾਸ਼ਾਂ ਪਈਆਂ ਨਹਿਰਾਂ ਵਈਆਂ ਵਿੱਚ ਲਾਸ਼ਾਂ ਪਈਆਂ ਹੜ ਲਹੂ ਦੇ ਆਏ ਨਹਿਰਾਂ ਵਈਆਂ ਵਿੱਚ ਲਾਸ਼ਾਂ ਪਈਆਂ ਹੜ ਲਹੂ ਦੇ ਆਏ ਮਾਪਿਆਂ ਤੋਂ ਸਨ ਬੱਚੇ ਵਿਛੜੇ ਕਰਦੇ ਹਾਏ ਹਾਏ ਮਾਪਿਆਂ ਤੋਂ ਸਨ ਬੱਚੇ ਵਿਛੜੇ ਕਰਦੇ ਹਾਏ ਹਾਏ ਐਸਾ ਸਮਾਂ ਭਿਆਨਕ ਆਇਆ ਗਿਆ ਨਾ ਕਿਸ ਤੋਂ ਜਰਿਆ ਐਸਾ ਸਮਾਂ ਭਿਆਨਕ ਆਇਆ ਗਿਆਨਾ ਕਿਸੇ ਤੋਂ ਜਰਿਆ ਸਨ 47 ਵਿਲੇ ਕਹਿੰਦੇ 10 ਲੱਖ ਪੰਜਾਬੀ ਮਰਿਆ ਸਨ 47 ਵਿਲੇ ਕਹਿੰਦੇ 10 ਲੱਖ ਪੰਜਾਬੀ ਮਰਿਆ ਕਰਕੇ ਯਾਦ ਕਹਾਣੀ ਲੋਕੋ ਅੱਜ ਵੀ ਅੱਖਾਂ ਡੁੱਲਣਾ ਕਰਕੇ ਯਾਦ ਕਹਾਣੀ ਲੋਕੋ ਅੱਜ ਵੀ ਅੱਖਾਂ ਡੁੱਲਣਾ ਤਾਰਿਆ ਆਦੀ ਵਾਲਿਆ ਕਹਿੰਦੇ ਕਦੇ ਨਾ ਆਪਣੇ ਭੁੱਲਣ ਕਰਕੇ ਜਾਦ ਕਹਾਣੀ ਲੁੱਕ ਅੱਜ ਵੀ ਅੱਖਾਂ ਡੁੱਲਣ ਤਾਰਿਆ ਆਦੀ ਵਾਲਿਆ ਕਹਿੰਦੇ ਆਪਣੇ ਕਦੇ ਨਾ ਭੁੱਲਣ ਮੌਤ ਕਲਯੋਗਣ ਨੱਚਦੀ ਅੱਗੇ ਮੌਤ ਕਲਯੋਗਣ ਨੱਚਦੀ ਅੱਗੇ ਹਰ ਬੰਦਾ ਹੀ ਹਰਿਆ ਸੰਨ 47 ਵੇਲੇ ਕਹਿੰਦੇ 10 ਲੱਖ ਪੰਜਾਬੀ ਮਰਿਆ ਸਨ 47 ਵਿਲੇ ਕਹਿੰਦੇ 10 ਲੱਖ ਪੰਜਾਬੀ ਮਰਿਆ 10 ਲੱਖ ਪੰਜਾਬੀ ਮਰਿਆ 10 ਲੱਖ ਪੰਜਾਬੀ ਮਰਿਆ ਉਹ ਸੱਚਾ ਰੱਬ ਮੇਰ ਕਰੇ ਕਿ ਸਾਨੂੰ ਇਕਤਾ ਬਖਸ਼ੇ ਰਾਜ ਭਾਗ ਦੇ مالک ਬਣਾਉਣ ਇੰਨੀ ਕੁ ਸੇਵਾ ਪ੍ਰਾਨ ਕਰਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ